BA semester 3rd, English literature, drama and theatre. Drama derives from Greek word drao, DRAO, which means action or to do. ਡਰਾਮਾ ਵਰਡ ਹੈ ਜੋ ਉਹ ਕਿਸ ਤੋਂ ਨਿਕਲਿਆ? ਗ੍ਰੀਕ ਵਰਡ ਡਰਾਓ ਤੋਂ, ਜਿਸ ਦਾ ਅਰਥ ਹੈ ਐਕਸ਼ਨ ਜਾਂ ਕੁਝ ਕਰਨਾ। ਡਰਾਮਾਜ਼ ਔਰ ਪਲੇਜ਼ ਆਰ ਰਿਟਨ, ਜੋ ਡਰਾਮਾ ਅਤੇ ਪਲੇ ਨੇ ਲਿਖੇ ਜਾਂਦੇ ਨੇ ਟੂ ਬੀ ਸਟੈਗਡ ਇਨ ਥੀਏਟਰਸ, ਇਹ ਥੀਏਟਰਸ ਵਿੱਚ ਸਟੈਗ ਕਰਨ ਲਈ। ਵੇਅਰ ਦਾ ਆਡੀਅੰਸ ਵਾਚ ਇਟ, ਜਿੱਥੇ ਆਡੀਅੰਸ ਨੇ ਜੋ ਦਰਸ਼ਕ ਨੇ ਇਹਨਾਂ ਨੂੰ ਦੇਖਦੇ ਨੇ, ਵਾਚ ਕਰਦੇ ਨੇ। ਸੋ ਦੇਅਰ ਇਜ਼ ਅ ਕਲੋਜ਼ ਕਨੈਕਸ਼ਨ, ਸੋ ਇੱਥੇ ਕੀ ਹੈ? ਇੱਕ ਬਹੁਤ ਜ਼ਿਆਦਾ ਕਲੋਜ਼ ਕਨੈਕਸ਼ਨ ਹੈ ਐਂਡ ਰਿਲੇਸ਼ਨਸ਼ਿਪ, ਅਤੇ ਇੱਕ ਤਰ੍ਹਾਂ ਦਾ ਸੰਬੰਧ ਹੈ ਬਿਟਵੀਨ ਦਾ ਆਡੀਅੰਸ ਐਂਡ ਦਾ ਡਰਾਮਾ। ਮਤਲਬ ਆਡੀਅੰਸ ਅਤੇ ਡਰਾਮਾ ਵਿੱਚ ਬਹੁਤ ਜ਼ਿਆਦਾ ਕਲੋਜ਼ ਕਨੈਕਸ਼ਨ ਹੈ ਅਤੇ ਬਹੁਤ ਜ਼ਿਆਦਾ ਸਟਰੋਂਗਰ ਰਿਲੇਸ਼ਨਸ਼ਿਪ ਹੈ। ਸੋ ਦਾ ਡਰਾਮਾ ਸ਼ੁੱਡ ਬੀ ਰਿਟਨ ਕੇਅਰਫੁਲੀ, ਇਸ ਲਈ ਜੋ ਡਰਾਮਾ ਹੈ ਉਹ ਬਹੁਤ ਜ਼ਿਆਦਾ ਧਿਆਨਪੂਰਵਕ ਲਿਖਿਆ ਜਾਣਾ ਚਾਹੀਦਾ ਹੈ। ਬਿਕੋਜ਼ ਦ ਡਾਇਲੋਗਸ ਸਪੋਕਨ ਬਾਏ ਦਾ ਕਰੈਕਟਰਸ, ਕਿਉਂਕਿ ਜੋ ਡਾਇਲੋਗਸ ਨੇ ਜੋ ਕਰੈਕਟਰਸ ਦੁਆਰਾ ਬੋਲੇ ਜਾਂਦੇ ਨੇ ਵਿਦ ਗ੍ਰੇਟ ਰਿਸਪੌਂਸ, ਉਹ ਬਹੁਤ ਜ਼ਿਆਦਾ ਗ੍ਰੇਟ ਰਿਸਪੌਂਸ ਨਾਲ ਬੋਲੇ ਜਾਂਦੇ ਨੇ ਔਨ ਦਾ ਆਡੀਅੰਸ, ਆਡੀਅੰਸ ਦੇ ਸਾਹਮਣੇ। ਡਰਾਮਾ ਇਜ਼ ਅ ਫੋਰਮ ਆਫ ਕੰਪੋਜੀਸ਼ਨ, ਡਰਾਮਾ ਇੱਕ ਤਰ੍ਹਾਂ ਦੀ ਫੋਰਮ ਹੈ, ਮਤਲਬ ਇੱਕ ਲੇਖ ਦੀ ਰਚਨਾ ਵਾਂਗੂ ਹੈ। ਡਿਜ਼ਾਈਨਡ ਫੋਰ ਪਰਫੋਰਮੈਂਸ, ਇਹ ਕਿਸ ਲਈ ਡਿਜ਼ਾਈਨ ਕੀਤਾ ਜਾਂਦਾ ਹੈ? ਪਰਫੋਰਮੈਂਸ ਲਈ। ਇਨ ਦਾ ਥੀਏਟਰ, ਇਹ ਥੀਏਟਰ 'ਚ ਪਰਫੋਰਮੈਂਸ ਲਈ ਡਿਜ਼ਾਈਨ ਕੀਤਾ ਜਾਂਦੀ ਕੰਪੋਜੀਸ਼ਨ ਹੈ। ਦ ਕਰੈਕਟਰਸ ਮੇ ਅਟਰ ਦੇਅਰ ਪ੍ਰਾਈਵੇਟ ਥੋਟਸ, ਕਈ ਵਾਰ ਕਰੈਕਟਰ ਕੀ ਕਰਦੇ ਨੇ, ਉਹਨਾਂ ਦੇ ਪ੍ਰਾਈਵੇਟ ਥੋਟਸ ਵੀ ਜੋ ਦਰਸ਼ਕਾਂ ਸਾਹਮਣੇ ਪੇਸ਼ ਕਰਦੇ ਨੇ ਇਨ ਸੋਲੀਕਿਊ। ਸੋਲੀਕਿਊਜ਼ ਕਿਵੇਂ ਹੁੰਦਾ? ਜਿਨ੍ਹਾਂ ਵਿੱਚ ਆਪਣੇ ਆਪ ਗੱਲ ਮਤਲਬ ਆਪਣੇ ਆਪ ਨਾਲ ਬੋਲਦੇ ਨੇ ਕਰੈਕਟਰਸ, ਉਸ ਵਿੱਚ ਕੀ ਆ? ਆਪਣੇ ਪ੍ਰਾਈਵੇਟ ਥੋਟਸ ਵੀ ਉਹ ਕੀ ਕਰਦੇ ਨੇ? ਅਟਰ ਕਰਦੇ ਨੇ। ਦ ਕਨਵੈਨਸ਼ਨਸ ਇਨ ਅ ਡਰਾਮਾ, ਜੋ ਡਰਾਮਾ ਦੀਆਂ ਕਨਵੈਨਸ਼ਨਸ ਹੁੰਦੀਆਂ ਨੇ ਆਰ ਆਲਸੋ ਨੈਸੈਸਰੀ, ਉਹ ਵੀ ਬਹੁਤ ਜ਼ਰੂਰੀ ਹੁੰਦੀਆਂ ਨੇ। ਵਿਚ ਸ਼ੁੱਡ ਬੀ ਐਕਸੈਪਟਡ ਬਾਏ ਐਗਰੀਮੈਂਟ, ਇਹ ਇੱਕ ਐਗਰੀਮੈਂਟ ਦੁਆਰਾ ਐਕਸੈਪਟਡ ਹੋਣੀਆਂ ਚਾਹੀਦੀਆਂ ਨੇ ਬਿਟਵੀਨ ਦਾ ਅਥਰ ਐਂਡ ਦਾ ਆਡੀਅੰਸ। ਇਹ ਜੋ ਐਗਰੀਮੈਂਟ ਹੈ ਉਹ ਅਥਰ ਮਤਲਬ ਜੋ ਲਿਖਦਾ ਹੈ ਡਰਾਮਾ ਨੂੰ ਐਂਡ ਦਾ ਆਡੀਅੰਸ ਅਤੇ ਦਰਸ਼ਕਾਂ ਵਿਚਕਾਰ ਇੱਕ ਐਗਰੀਮੈਂਟ ਹੁੰਦਾ ਹੈ ਟੂ ਸੋਲਵ ਦਾ ਪ੍ਰੋਬਲਮਸ, ਉਹਨਾਂ ਮੁਸ਼ਕਿਲਾਂ ਨੂੰ ਸੋਲਵ ਕਰਨ ਲਈ ਇਨ ਰਿਪਰਜੈਂਟਿੰਗ ਰਿਐਲਿਟੀ, ਜੋ ਇਹ ਰਿਐਲਿਟੀ ਨੂੰ ਦਿਖਾਉਂਦੀਆਂ ਨੇ। ਦ ਐਕਸ਼ਨਸ ਮੇ ਬੀ ਪ੍ਰਜੈਂਟਡ ਇਨ ਲੈਸ ਦੈਨ 3 hours, ਜੋ ਐਕਸ਼ਨਸ ਨੇ ਉਹ ਸ਼ਾਇਦ ਮਤਲਬ 3 ਘੰਟਿਆਂ ਤੋਂ ਘੱਟ ਦਿਖਾਏ ਜਾਂਦੇ ਨੇ ਔਨ ਅ ਸਿੰਗਲ ਸਟੇਜ, ਇੱਕ ਵਾਰ ਦੇ ਪਰਫੋਰਮੈਂਸ ਵਿੱਚ 3 ਘੰਟਿਆਂ ਤੋਂ ਵੀ ਘੱਟ ਦਿਖਾਏ ਜਾਂਦੇ ਨੇ। ਇਨ ਅ ਨੰਬਰ ਆਫ ਪਲੇਸਿਸ, ਮਤਲਬ ਇਨ ਅ ਨੰਬਰ ਆਫ ਪਲੇਸਿਸ ਐਂਡ ਥੀਏਟਰਸ ਵਿਚ ਮੇ ਹੈਵ ਅ ਸਪੇਨ ਆਫ ਮੈਨੀ ਈਅਰਸ। ਦ ਥੀਏਟਰ ਇਜ਼ ਮੈਂਟ, ਥੀਏਟਰ ਦਾ ਕੀ ਮਤਲਬ ਹੈ? ਇੱਕ ਫਿਜ਼ੀਕਲ ਬਿਲਡਿੰਗ, ਜਿੱਥੇ ਆਪਾਂ ਫਿਲਮਾਂ ਵਗੈਰਾ ਦੇਖਣ ਜਾਂਦੇ ਹਾਂ ਉੱਥੇ। ਵੇਅਰ ਦਾ ਐਕਟਰਸ ਐਂਡ ਐਕਟਰੈਸਿਸ, ਜਿੱਥੇ ਐਕਟਰ ਅਤੇ ਐਕਟਰੈਸਿਸ ਹੁੰਦੇ ਨੇ ਜੋ ਸਟੇਜ ਸਮ ਇੰਪੋਰਟੈਂਟ ਐਸਪੈਕਟਸ ਆਫ ਲਾਈਫ ਬਿਫੋਰ ਦਾ ਆਡੀਅੰਸ, ਜਿੱਥੇ ਉਹ ਇੰਪੋਰਟੈਂਟ ਐਸਪੈਕਟਸ ਲਾਈਫ ਦੇ ਕੀ ਕਰਦੇ ਨੇ? ਪਰਫੋਰਮ ਕਰਦੇ ਨੇ ਆਡੀਅੰਸ ਦੇ ਸਾਹਮਣੇ। ਦ ਕਰੈਕਟਰਸ ਡੂਇੰਗ ਦੇਅਰ ਰੋਲ ਔਨ ਦਾ ਸਟੇਜ, ਜੋ ਕਰੈਕਟਰਸ ਨੇ ਆਪਣਾ ਰੋਲ ਪਲੇ ਕਰਦੇ ਨੇ ਸਟੇਜ ਦੇ ਉੱਤੇ। ਆਲਸੋ ਸ਼ੋ ਦੇਅਰ ਕਲਚਰ, ਉਹ ਆਪਣਾ ਉੱਥੇ ਕਲਚਰ ਵੀ ਦਿਖਾਉਂਦੇ ਨੇ ਐਂਡ ਬਿਹੇਵੀਅਰ, ਅਤੇ ਉਹ ਆਪਣਾ ਉੱਥੇ ਵਰਤਾਓ ਵੀ ਦਿਖਾਉਂਦੇ ਨੇ। ਦੇ ਹੈਵ ਟੂ ਬੀ ਕੇਅਰਫੁਲ, ਉਹਨਾਂ ਨੂੰ ਕੇਅਰਫੁਲ ਹੋਣਾ ਪੈਂਦਾ ਹੈ ਐਂਡ ਐਕਸ਼ਨਸ ਔਨ ਦਾ ਸਟੇਜ, ਅਤੇ ਐਕਸ਼ਨ ਕਰਨੇ ਪੈਂਦੇ ਨੇ ਸਟੇਜ ਉੱਤੇ। ਬਿਕੋਜ਼ ਦ ਆਡੀਅੰਸ ਇਜ਼ ਵਾਚਿੰਗ ਦੈਮ, ਕਿਉਂਕਿ ਜੋ ਆਡੀਅੰਸ ਹੁੰਦੇ ਨੇ, ਦਰਸ਼ਕ ਹੁੰਦੇ ਨੇ, ਉਹਨਾਂ ਨੂੰ ਦੇਖ ਰਹੇ ਹੁੰਦੇ ਨੇ। ਇਨ ਦ ਐਂਸੀਐਂਟ ਥੀਏਟਰ, ਪੁਰਾਣੇ ਸਮੇਂ ਦੇ ਥੀਏਟਰਾਂ ਵਿੱਚ ਕੀ ਹੁੰਦਾ ਸੀ? ਦ ਡਾਇਲੋਗਸ ਵਰ ਨੋਟ ਰਿਟਨ, ਜਿਹੜੇ ਡਾਇਲੋਗ ਹੁੰਦੇ ਸੀ ਉਹ ਲਿਖੇ ਨਹੀਂ ਜਾਂਦੇ ਸੀ। ਐਂਡ ਦ ਐਕਟਰਸ ਹੈਵ ਟੂ ਪਰਫੋਰਮ ਦੇਅਰ ਐਕਸ਼ਨਸ, ਅਤੇ ਐਕਟਰਸ ਨੂੰ, ਜਿਹੜੇ ਐਕਟਰਸ ਹੁੰਦੇ ਸੀ ਉਹਨਾਂ ਨੂੰ ਆਪਣੇ ਜੋ ਐਕਸ਼ਨ ਸੀ ਉਹ ਪਰਫੋਰਮ ਕਰਨੇ ਪੈਂਦੇ ਸੀ ਵਿਦ ਕੇਅਰ, ਕੌਨਫੀਡੈਂਸ ਐਂਡ ਸਕਿੱਲ। ਸਟਰਕਚਰ ਇਨ ਅ ਡਰਾਮਾ, ਦ ਸਟਰਕਚਰ ਆਫ ਅ ਡਰਾਮਾ, ਜੋ ਡਰਾਮਾ ਦੀ ਸਟਰਕਚਰ ਹੈ, ਮਤਲਬ ਡਰਾਮਾ ਕਿਸ ਤਰ੍ਹਾਂ ਦੀ ਬਣਤਰ ਨਾਲ ਬਣਾਇਆ ਜਾਂਦਾ ਹੈ, ਇਜ਼ ਅ ਮੋਸਟ ਇੰਪੋਰਟੈਂਟ ਟਰਮ ਇਨ ਇੰਗਲਿਸ਼ ਲਿਟਰੇਰੀ ਵਰਕ, ਇਹ ਸਭ ਤੋਂ ਜ਼ਿਆਦਾ ਮੋਸਟ ਇੰਪੋਰਟੈਂਟ ਟਰਮ ਹੈ ਇੰਗਲਿਸ਼ ਲਿਟਰੇਰੀ ਵਰਕ ਵਿੱਚ। ਦਿਸ ਸਟਰਕਚਰ ਇਜ਼ ਆਲਸੋ ਕਾਲਡ ਦਾ ਫੋਮ, ਇਸ ਸਟਰਕਚਰ ਨੂੰ ਆਪਾਂ ਫੋਮ ਵੀ ਕਹਿ ਸਕਦੇ ਹਾਂ। ਵਿਚ ਇਜ਼ ਡਰਾਈਵਡ ਫਰੋਮ ਦਾ ਲੈਟਿਨ ਫੋਰਮਾ ਵਰਡ, ਇਹ ਮਤਲਬ ਇਹ ਕਿਸ ਤੋਂ ਨਿਕਲਿਆ? ਜੋ ਲੈਟਿਨ ਲੈਂਗੁਏਜ ਦਾ ਵਰਡ ਹੈ ਫੋਰਮਾ,
ਐਂਡ ਦ ਗ੍ਰੀਕ ਆਈਡੀਆਜ਼, ਅਤੇ ਗ੍ਰੀਕ ਆਈਡੀਆਜ਼ ਤੋਂ ਇਹ ਸ਼ਬਦ ਆਪਾਂ ਨੂੰ ਮਿਲਿਆ ਹੈ। ਦ ਸਟਰਕਚਰ ਆਫ ਦ ਡਰਾਮਾ ਇਜ਼ ਅ ਪ੍ਰਿੰਸੀਪਲ, ਜਿਹੜਾ ਸਟਰਕਚਰ ਹੈ ਡਰਾਮਾ ਦੀ ਸਟਰਕਚਰ ਹੈ ਉਹ ਕੀ ਇੱਕ ਤਰ੍ਹਾਂ ਦਾ ਪ੍ਰਿੰਸੀਪਲ ਹੈ। ਦੈਟ ਐਨਾਲਾਈਸਿਸ ਹਾਊ ਅ ਵਰਕ ਇਜ਼ ਆਰਡਰਡ ਐਂਡ ਔਰਗਨਾਈਜ਼ਡ, ਜੋ ਕੀ ਕਰਦਾ ਹੈ, ਜੋ ਐਨਾਲਾਈਸਿਸ ਕਰਦਾ ਹੈ ਕਿ ਕੋਈ ਵੀ ਕੰਮ ਹੈ ਉਹ ਕਿਵੇਂ ਤਾਂ ਆਰਡਰ ਕੀਤਾ ਜਾਂਦਾ ਹੈ ਅਤੇ ਉਹਨੂੰ ਕਿਸ ਤਰ੍ਹਾਂ ਔਰਗਨਾਈਜ਼ ਕੀਤਾ ਜਾਂਦਾ ਹੈ। ਨੀਓ ਕਲਾਸੀਕਲ ਕ੍ਰਿਟਿਕਸ ਥੋਟ ਆਫ ਸਟਰਕਚਰ ਐਜ਼ ਅ ਕੋmbination ਆਫ component parts matched to each other according to the principle of drama. The fullness of its development is a perfection of its outward form. But the ancient theories regards the structure as one of a limited number of plot shapes which it shares with the element and recurrent pattern of human experience. The structure of drama should be subject matter into a beautiful and effective form. ਜੋ ਡਰਾਮਾ ਦੀ ਸਟਰਕਚਰ ਹੈ ਉਹ ਕੀ ਹੈ, ਸਬਜੈਕਟ ਮੈਟਰ ਹੋਣੀ ਚਾਹੀਦੀ ਹੈ, ਬਿਊਟੀਫੁਲ ਹੋਣੀ ਚਾਹੀਦੀ ਹੈ ਅਤੇ ਇਫੈਕਟਿਵ ਫੋਰਮ ਹੋਣੀ ਚਾਹੀਦੀ ਹੈ। ਸਟੇਜ ਡਾਇਰੈਕਸ਼ਨਸ, ਐਵਰੀ ਡਰਾਮਾ ਇਜ਼ ਰਿਟਨ, ਹਰੇਕ ਡਰਾਮਾ ਉਹ ਲਿਖਿਆ ਜਾਂਦਾ ਹੈ ਵਿਦ ਐਨ ਓਬਜੈਕਟ ਆਫ ਪਰਫੋਰਮੈਂਸ, ਜੋ ਓਬਜੈਕਟ ਹੁੰਦੀ ਹੈ ਪਰਫੋਰਮੈਂਸ ਦੀ ਉਸ ਨਾਲ ਲਿਖਿਆ ਜਾਂਦਾ ਹੈ। ਦ ਡਰਾਮੈਟਿਸਟ ਵਾਂਟ ਇਟ ਟੂ ਬੀ ਪਰਫੋਰਮਡ ਇਨ ਅ ਪਰਟੀਕੂਲਰ ਵੇ, ਜੋ ਡਰਾਮਾਟਿਸਟ ਹੁੰਦਾ ਹੈ ਉਹ ਕੀ ਚਾਹੁੰਦਾ ਹੁੰਦਾ ਕਿ ਜੋ ਡਰਾਮਾ ਪਲੇ ਕੀਤਾ ਜਾਂਦਾ ਉਹ ਇੱਕ ਪਰਟੀਕੂਲਰ ਵੇ ਨਾਲ ਪਲੇ ਕੀਤਾ ਜਾਵੇ। ਹਾਊ ਡਜ਼ ਦ ਸਟੇਜ ਡਾਇਰੈਕਟਰ ਨੂੰ ਦ ਓਰੀਜਨਲ ਇੰਟੈਂਸ਼ਨ ਆਫ ਦ ਅਥਰ, ਜਦੋਂ ਕਿ ਜੋ ਸਟੇਜ ਡਾਇਰੈਕਟਰ ਹੁੰਦਾ ਉਹਨੂੰ ਅਥਰ ਦੀ ਸਾਰੀ ਮਤਲਬ ਓਰੀਜਨਲ ਇੰਟੈਂਸ਼ਨ ਦਾ ਪਤਾ ਹੁੰਦਾ। ਹੀ ਵਾਂਟਸ ਦ ਐਕਸ਼ਨ ਟੂ ਬੀ ਪਰਫੋਰਮਡ, ਉਹ ਮਤਲਬ ਐਕਸ਼ਨਸ ਪਰਫੋਰਮ ਕਰਨਾ ਚਾਹੁੰਦਾ ਹੈ ਥਰੂ ਦ ਡਿਸਕ੍ਰਿਪਸ਼ਨ ਆਫ ਦ ਸਟੇਜ, ਸਟੇਜ ਦੇ ਡਿਸਕ੍ਰਿਪਸ਼ਨ ਦੇ ਥਰੂ ਉਹ ਕੀ ਕਰਦਾ ਹੈ ਆਪਦੇ ਐਕਸ਼ਨਸ ਪਰਫੋਰਮ ਕਰਨਾ ਚਾਹੁੰਦਾ ਹੈ ਵਿਦ ਐਵਰੀ ਸਟੈਪ, ਆਪਦੇ ਹਰੇਕ ਸਟੈਪ ਨਾਲ। ਸੋ ਕੈਰੀ ਆਊਟ ਦ ਐਕਸ਼ਨ ਇਟ ਇੰਪਲਾਈਜ਼ ਥੀਜ਼ ਸਟੇਜ ਡਾਇਰੈਕਸ਼ਨਸ ਵਿਚ ਆਰ ਵੈਰੀ ਨੈਸੈਸਰੀ ਟੂ ਬਰਿੰਗ ਆਊਟ ਦ ਪ੍ਰੋਪਰ ਇਫੈਕਟ ਐਂਡ ਮੀਨਿੰਗ ਆਫ ਡਰਾਮਾ, ਜੋ ਕੀ ਹੈ ਡਰਾਮਾ ਦੇ ਪ੍ਰੋਪਰ ਇਫੈਕਟ ਅਤੇ ਮੀਨਿੰਗ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ। ਇਟ ਇਜ਼ ਨੋਟ ਰੀਅਲਾਈਜ਼ਡ ਐਂਡ ਡਾਇਰੈਕਸ਼ਨਸ ਆਰ ਨੋਟ ਓਬੇਡ, ਇਹ ਮਹਿਸੂਸ ਨਹੀਂ ਕੀਤਾ ਜਾਂਦਾ ਕਿ ਜੋ ਅਤੇ ਡਾਇਰੈਕਸ਼ਨਸ ਨੇਗੀਆਂ ਉਹ ਵੀ ਓਬੇ ਨਹੀਂ ਕੀਤੀਆਂ ਜਾਂਦੀਆਂ। ਦ ਸਪੀਚ ਮੇ ਬੀ ਲੋਸ ਮੱਚ ਆਫ ਇਟਸ ਇੰਟਰਸਟ, ਜਿਹੜੀ ਸਪੀਚ ਹੁੰਦੀ ਹੈ ਉਹ ਵੀ ਆਪਦਾ ਇੰਟਰਸਟ ਖੋ ਬੈਠਦੀ ਹੈ। ਦ ਕ੍ਰੈਡਿਟ ਆਫ ਦ ਡਰਾਮਾ ਆਫ ਸਕਸੈਸ, ਜੋ ਡਰਾਮਾ ਦੇ ਸਕਸੈਸ ਦਾ ਕ੍ਰੈਡਿਟ ਹੈ ਮੇਨਲੀ ਫਾਲਜ਼ ਔਨ ਦ ਸਟੇਜ ਡਾਇਰੈਕਸ਼ਨਸ, ਉਹ ਮੇਨਲੀ ਜੋ ਸਟੇਜ ਡਾਇਰੈਕਸ਼ਨਸ ਦੇ ਉੱਤੇ ਹੀ ਨਿਰਭਰ ਕਰਦਾ ਹੈ। ਦ ਡਾਇਰੈਕਟਰ ਪੁੱਟਸ ਲਾਈਫ ਇਨਟੂ ਦ ਕਰੈਕਟਰਸ, ਜੋ ਡਾਇਰੈਕਟਰ ਹੈ ਉਹ ਕੀ ਕਰਦਾ ਕਰੈਕਟਰਸ ਦੇ ਵਿੱਚ ਲਾਈਫ ਜਾਨ ਪਾਉਂਦਾ ਹੈ। ਦ ਸੀਨਸ ਬਾਏ ਸਾਊਂਡ, ਜੋ ਸੀਨਸ ਹੁੰਦੇ ਨੇ ਉਹ ਸਾਊਂਡ, ਬੈਕਗਰਾਊਂਡ ਐਂਡ ਮਿਊਜ਼ਿਕ ਨਾਲ ਚੱਲਦੇ ਨੇ। ਦ ਡਾਇਰੈਕਟਰ ਕੈਨ ਕ੍ਰੀਏਟ ਆਰਟਿਸਟਿਕ ਬਿਊਟੀ, ਜੋ ਡਾਇਰੈਕਟਰ ਹੈ ਉਹੀ ਕ੍ਰੀਏਟ ਕਰ ਸਕਦਾ ਆਰਟਿਸਟਿਕ ਬਿਊਟੀ ਨੂੰ। ਡਰਾਮੈਟਿਕ ਐਕਸ਼ਨ, ਡਰਾਮੈਟਿਕ ਐਕਸ਼ਨ ਇਨ ਅ ਪਲੇ ਇਜ਼ ਰਿਲੇਟਡ ਟੂ ਦ ਕਰੈਕਟਰਸ, ਡਰਾਮੈਟਿਕ ਐਕਸ਼ਨਸ ਕਰੈਕਟਰਸ ਨਾਲ ਕੀ ਹੁੰਦੇ ਨੇ ਰਿਲੇਟਡ ਹੁੰਦੇ ਨੇ ਜੋ ਪਲੇ ਵਿੱਚ ਰੋਲ ਕਰਦੇ ਨੇ। ਦੇ ਆਰ ਦ ਪਰਸਨਸ ਰਿਪਰਜੈਂਟਡ ਇਨ ਅ ਡਰਾਮੈਟਿਕ ਐਕਸ਼ਨ, ਉਹ ਪਰਸਨਸ ਹੁੰਦੇ ਨੇ ਜੋ ਡਰਾਮੈਟਿਕ ਐਕਸ਼ਨਸ ਰਿਪਰਜੈਂਟ ਕਰਦੇ ਨੇ। ਹੂ ਹੈਵ ਬੀਨ ਗਿਫਟਡ ਵਿਦ ਸਮ ਮੋਰਲ, ਇੰਟੈਲੈਕਚੁਅਲ ਐਂਡ ਇਮੋਸ਼ਨਲ ਕੁਆਲਿਟੀਜ਼। ਅ ਕਰੈਕਟਰ ਮੋਰ ਰਿਮੇਨਸ ਇਨ ਅ ਸਟੇਬਲ ਫਰੋਮ ਬਿਗਨਿੰਗ ਟੂ ਐਂਡ, ਜੋ ਕਰੈਕਟਰ ਹੈ ਉਹ ਬਿਗਨਿੰਗ ਟੂ ਐਂਡ ਤੱਕ ਸਟੇਬਲ ਹੀ ਰਹਿੰਦਾ ਹੈ। ਦ ਬੈਸਟ ਐਗਜ਼ਾਮਪਲ ਇਜ਼ ਆਫ ਪ੍ਰੋਸਪਰਸ ਇਨ ਵਿਲੀਅਮ ਸ਼ੇਕਸਪੀਅਰ ਦ ਟੈਂਪੈਸਟ। The story in a play is enacted through action. It depends on the coherence among the dramatic audience and characters. Definition and essence of drama. Definition means to state.
ਡੈਫੀਨੇਸ਼ਨ ਦਾ ਮਤਲਬ ਕੀ ਹੁੰਦਾ ਹੈ, ਕਿਸ ਚੀਜ਼ ਨੂੰ ਸਟੇਟ ਕਰਨਾ, ਉਸਦੀ ਪੂਰੀ ਡੈਫੀਨੇਸ਼ਨ ਦੇਣਾ, ਉਸ ਬਾਰੇ ਦੱਸਣਾ। ਵਟ ਇਜ਼ ਦਾ ਮੀਨਿੰਗ ਆਫ ਸਮਥਿੰਗ, ਵੀ ਉਹ ਚੀਜ਼ ਦਾ ਮਤਲਬ ਕੀ ਹੈ। ਇਟ ਮੇਕਸ ਅ ਸਟੇਟਮੈਂਟ, ਇਹ ਇੱਕ ਸਟੇਟਮੈਂਟ ਬਣਾਉਂਦਾ ਹੈ। ਵਿਚ ਡਰਾਜ਼ ਅ ਕਲੀਅਰ ਕੱਟ ਆਊਟਲਾਈਨ, ਜੋ ਕੀ ਡਰਾ ਕਰਦਾ ਹੈ, ਕੱਟ ਆਊਟਲਾਈਨ। ਇਟ ਇਜ਼ ਮੇਕਿੰਗ ਔਰ ਬੀਂਗ ਡਿਫਰੈਂਸ ਇਨ ਆਊਟਲਾਈਨ। ਇਸੈਂਸ ਇਜ਼ ਦਾ ਇਨਰ ਨੇਚਰ ਔਰ ਕੁਆਲਿਟੀ ਆਫ ਕਰੈਕਟਰ। ਇਸੈਂਸ ਕੀ ਹੁੰਦਾ ਹੈ, ਕਰੈਕਟਰ ਦਾ ਇਨਰ ਨੇਚਰ, ਉਹਦਾ ਅੰਦਰੂਨੀ ਸੁਭਾਅ, ਜੋ ਉਹਦੀ ਅੰਦਰ ਵਾਲੀ ਕੁਆਲਿਟੀ ਹੁੰਦੀ ਹੈ, ਮਤਲਬ ਉਹਦਾ ਕੋਈ ਗੁਣ ਹੁੰਦਾ ਅੰਦਰ ਵਾਲਾ। ਦ ਕਰੈਕਟਰਸ ਇਨ ਦਾ ਡਰਾਮਾ ਸ਼ੋ ਦੇਅਰ ਇਨਰ ਕੁਆਲਿਟੀਜ਼। ਡਰਾਮਾ ਦੇ ਵਿੱਚ ਜੋ ਕਰੈਕਟਰਸ ਹੁੰਦੇ ਨੇ ਉਹ ਆਪਦੀਆਂ ਅੰਦਰੂਨੀ ਇਨਰ ਕੁਆਲਿਟੀਜ਼ ਦਿਖਾਉਂਦੇ ਨੇ। ਥਰੂ ਆਊਟਵਰਡ ਸੀਨਸ ਆਲਸੋ, ਅਤੇ ਆਪਣੇ ਜੋ ਆਊਟਵਰਡ ਸੀਨਸ ਹੁੰਦੇ ਨੇ, ਬਾਹਰਲੇ ਸੀਨਸ ਦੇ ਦੁਆਰਾ ਆਪਣੀ ਅੰਦਰਲੀ ਕੁਆਲਿਟੀਜ਼ ਸ਼ੋ ਕਰਦੇ ਨੇ। ਲਾਈਕ ਇਨ ਦਾ ਕਿੰਗ ਲੀਅਰ ਵਿੱਚ ਦ ਅਸੈਂਸ ਔਰ ਦ inner conflict or essence going in mind of Lear is represented lighting and storm scene। ਜੋ ਕਿੰਗ ਲੀਅਰ ਜੋ ਇਸੈਂਸ ਹੈ ਵਿਲੀਅਮ ਸ਼ੇਕਸਪੀਅਰ ਦਾ, ਉਹ ਕੀ ਕਰਦਾ, ਰਿਪਰਜੈਂਟ ਕਰਦਾ ਲਾਈਟਿੰਗ ਐਂਡ ਸਟੋਰਮ ਸੀਨ, ਜਿਸ ਵਿੱਚ ਲਾਈਟਿੰਗ ਮਤਲਬ ਬਿਜਲੀ ਵਾਲੇ, ਸਟੋਰਮ ਮਤਲਬ ਤੂਫਾਨ ਝੱਖੜ ਵਾਲੇ ਸੀਨਸ ਸ਼ੋ ਕਰਦਾ। ਇਟ ਇਜ਼ ਦਾ ਨੀਡ ਆਫ ਦਾ ਡਰਾਮਾ, ਇਹ ਡਰਾਮਾ ਦੀ ਇੱਕ ਲੋੜ ਹੈ। as it is an inward self-analysis and cross-section of mind as you like it। Shakespeare also talks of 7 stages of a man which he enacts on the stage of life। ਜਿਵੇਂ ਆਪਾਂ ਨੂੰ ਇੱਕ ਐਜ਼ ਯੂ ਲਾਈਕ ਇਟ ਐਸੇ ਹੈ ਸ਼ੇਕਸਪੀਅਰ ਦਾ, ਉਹ ਵੀ ਆਪਾਂ ਨੂੰ ਇੱਕ ਮੈਨ ਦੀਆਂ 7 ਸਟੇਜਿਸ ਬਾਰੇ ਦੱਸਦਾ ਹੈ। ਇਸੈਂਸ ਆਲਸੋ connotes subjects, matter or contents। The subject matter depends upon the writer। subject matter writer ਦੇ ਉੱਤੇ ਡਿਪੈਂਡ ਕਰਦਾ ਹੈ। who writes any play or drama, ਜੋ ਕੋਈ ਵੀ ਪਲੇ ਲਿਖਦਾ ਜਾਂ ਡਰਾਮਾ ਲਿਖਦਾ ਉਸ ਉੱਤੇ ਸਬਜੈਕਟ ਮੈਟਰ ਡਿਪੈਂਡ ਕਰਦਾ ਹੈ। definition and essence of drama depends on the character who perform the action। ਜੋ ਡੈਫੀਨੇਸ਼ਨ ਐਂਡ ਇਸੈਂਸ ਡਰਾਮਾ 'ਤੇ ਡਿਪੈਂਡ ਕਰਦਾ ਹੈ, ਡਰਾਮਾ ਜੋ ਡੈਫੀਨੇਸ਼ਨ ਅਤੇ ਇਸੈਂਸ ਹੁੰਦਾ ਡਰਾਮਾ ਦਾ, ਉਹ ਕਿਸ ਉੱਤੇ ਡਿਪੈਂਡ ਕਰਦਾ, ਕਰੈਕਟਰ ਉੱਤੇ, ਜੋ ਪਰਫੋਰਮ ਕਰਦਾ ਐਕਸ਼ਨਸ ਨੂੰ। ਦ ਜੈਨਰ ਆਫ ਡਰਾਮਾ ਇਜ਼ ਡਿਫਰੈਂਟ ਫਰੋਮ ਅਦਰ ਜੈਨਰਸ ਆਫ ਲਿਟਰੇਚਰ। ਡਰਾਮਾ ਦੀ ਜੋ ਜੈਨਰ ਹੈ ਉਹ ਕਿਸ ਤੋਂ ਡਿਫਰੈਂਟ ਹੈ, ਅਦਰ ਜੈਨਰਸ ਤੋਂ, ਲਿਟਰੇਚਰ ਦੀ ਬਾਕੀ ਸਾਰਿਆਂ ਤੋਂ ਡਿਫਰੈਂਟ ਹੈ। ਜਿਵੇਂ ਪੋਇਟਰੀ, ਪ੍ਰੋਜ਼ ਐਂਡ ਨੋਵਲਸ ਤੋਂ ਸਾਰਿਆਂ ਤੋਂ ਡਿਫਰੈਂਟ ਹੈ। ਇਨ ਅਦਰ ਜਨਰਸ ਆਫ ਲਿਟਰੇਚਰ ਦ ਰਾਈਟਰ ਮੇਨਲੀ ਡਿਪੈਂਡਸ ਔਨ ਦਾ ਵਰਡਸ। ਕਰੈਕਟਰਾਈਜੇਸ਼ਨ ਇਨ ਅ ਡਰਾਮਾ, ਅ ਪਲੇ ਡੀਲਸ ਵਿਦ particular events in life of human beings or the issues related to these। ਜੋ ਪਲੇ ਹੈ, ਇੱਕ ਪਲੇ ਹੁੰਦਾ ਉਹ ਡੀਲ ਕਰਦਾ ਪਰਟੀਕੂਲਰ ਇਵੈਂਟਸ, ਮਤਲਬ ਅਲੱਗ-ਅਲੱਗ ਇਵੈਂਟਸ ਇਨ ਲਾਈਫ ਆਫ ਹਿਊਮਨ ਬੀਂਗਸ, ਮਤਲਬ ਹਿਊਮਨ ਬੀਂਗਸ ਦੀ ਲਾਈਫ ਵਿੱਚ, ਔਰ ਦਾ ਇਸ਼ੂਜ਼ ਰਿਲੇਟਡ ਟੂ ਦੀਜ਼, ਅਤੇ ਇਹਨਾਂ ਦੇ ਹਿਊਮਨ ਬੀਂਗ ਦੀ ਲਾਈਫ ਦੇ ਸਾਰੇ ਇਸ਼ੂ ਅਤੇ ਪਰਟੀਕੂਲਰ ਇਵੈਂਟਸ ਨਾਲ ਡੀਲ ਕਰਦਾ। ਦ ਐਕਸ਼ਨ ਇਜ਼ ਕੈਰੀਡ ਔਨ ਬਾਈ ਦੀਜ਼ ਹਿਊਮਨ ਬੀਂਗਸ। ਜਿਹੜੇ ਐਕਸ਼ਨਸ ਹੁੰਦੇ ਨੇ ਉਹ ਕੈਰੀ ਕੀਤੇ ਜਾਂਦੇ ਨੇ ਹਿਊਮਨ ਬੀਂਗਸ ਦੁਆਰਾ। ਦੀਜ਼ ਪਰਸਨਸ become the most important elements who are called dramatist। ਇਸ ਪਰਸਨ ਨੂੰ ਆਪਾਂ ਕੀ ਕਹਿੰਦੇ ਹਾਂ, ਡਰਾਮਾਟਿਸਟ ਕਹਿੰਦੇ ਹਾਂ, ਜੋ ਕੀ ਹੈ ਮੋਸਟ ਇੰਪੋਰਟੈਂਟ ਐਲੀਮੈਂਟ ਹੁੰਦਾ। ਪਰਸਨਲ ਔਰ ਕਰੈਕਟਰ। ਦੀਜ਼ ਕਰੈਕਟਰਸ ਆਰ ਪਰਸਨਸ, ਇਹ ਕਰੈਕਟਰ ਅਜਿਹੇ ਪਰਸਨ ਹੁੰਦੇ ਨੇ who are endowed with moral and dispositional qualities। ਅ ਕਰੈਕਟਰ ਮੇ ਰਿਮੇਨ ਸਟੇਬਲ, ਅ ਕਰੈਕਟਰ ਕੀ ਹੈ ਸਟੇਬਲ ਰਹਿੰਦਾ ਹੈ, ਔਰ ਅਨਚੇਂਜਡ ਜਾਂ ਉੱਥੋਂ ਮਤਲਬ ਚੇਂਜ ਨਹੀਂ ਹੁੰਦਾ, ਇਨ ਹਿਜ਼ ਆਊਟਲੁੱਕ ਐਂਡ ਡਿਸਪੋਜੀਸ਼ਨ ਫਰੋਮ ਬਿਗਨਿੰਗ ਟੂ ਦੀ ਐਂਡ ਆਫ ਦਾ ਪਲੇ। ਉਹ ਮਤਲਬ ਪਲੇ ਦੀ ਬਿਗਨਿੰਗ ਤੋਂ ਐਂਡ ਤੱਕ ਕੀ ਕਰਦਾ, ਸਟੇਬਲ ਹੀ ਰਹਿੰਦਾ ਅਤੇ ਅਨਚੇਂਜਡ ਰਹਿੰਦਾ। ਬਟ ਹੀ ਇਜ਼ ਬਿਲਟ ਅਰਾਊਂਡ ਅ ਸਿੰਗਲ ਆਈਡੀਆ, ਪਰ ਉਹ ਇੱਕ ਸਿੰਗਲ ਆਈਡੀਆ ਦੇ ਆਲੇ ਦੁਆਲੇ ਹੀ ਬਣਿਆ ਰਹਿੰਦਾ।
A character may explain himself more or less ਡਾਇਰੈਕਟਲੀ ਟੂ ਦਾ ਆਡੀਅੰਸ। ਇੱਕ ਕਰੈਕਟਰ ਆਪਦੇ ਆਪ ਨੂੰ ਮਤਲਬ ਹਿਮਸੈਲਫ ਮਤਲਬ ਖੁਦ ਨੂੰ ਜ਼ਿਆਦਾ ਜਾਂ ਘੱਟ ਐਕਸਪਲੇਨ ਕਰ ਸਕਦਾ ਹੈ ਸਿੱਧੇ ਤੌਰ 'ਤੇ ਆਡੀਅੰਸ ਨੂੰ। ਦੇਅਰ ਆਰ ਮੈਥਡਸ ਆਫ ਕਰੈਕਟਰਾਈਜੇਸ਼ਨ। ਇੱਥੇ ਬਹੁਤ ਸਾਰੇ ਮੈਥਡ ਨੇ ਕਰੈਕਟਰਾਈਜੇਸ਼ਨ ਦੇ। ਸ਼ੋਇੰਗ ਐਂਡ ਟੈਲਿੰਗ, ਦਿਖਾਉਂਦੇ ਅਤੇ ਕਹਿੰਦੇ ਹਨ। ਦ ਮਾਰਕ ਆਫ ਗੁੱਡ ਕਰੈਕਟਰਾਈਜੇਸ਼ਨ, ਗੁੱਡ ਕਰੈਕਟਰਾਈਜੇਸ਼ਨ ਦਾ ਮਾਰਕ ਕੀ ਹੈ? ਲਾਈਜ਼ ਵਿਦ ਦਾ ਡਰਾਮਾਟਿਸਟ who can show us different kinds of people, ਜੋ ਆਪਾਂ ਨੂੰ ਮਤਲਬ ਪੀਪਲ ਮਤਲਬ ਲੋਕਾਂ ਦੀਆਂ ਬਹੁਤ ਸਾਰੀਆਂ ਅਲੱਗ-ਅਲੱਗ ਡਿਫਰੈਂਟ ਕਾਈਂਡਸ ਦਿਖਾਉਂਦਾ ਹੈ। ਅ ਪੋਰਟਰੇਅਲ ਆਫ ਅ ਕਰੈਕਟਰ ਇਨ ਡਰਾਮਾ, ਮਤਲਬ ਜੋ ਕਰੈਕਟਰ ਦਾ ਪੋਰਟਰੇਅਲ ਹੈ ਉਸਦਾ ਪਾਤਰ ਚਿੱਤਰਨ ਹੈ। ਇਨ ਡਰਾਮਾ ਦੇ ਵਿੱਚ ਡਿਫਰਸ ਫਰੋਮ ਦੈਟ ਆਫ ਅ ਕਰੈਕਟਰ ਪੋਰਟਰੇਡ ਇਨ ਅ ਨੋਵਲ, ਇੱਕ ਨੋਵਲ ਦੇ ਨਾਲੋਂ ਇੱਕ ਡਰਾਮਾ ਵਿੱਚ ਉਸੇ ਕਰੈਕਟਰ ਦਾ ਪੋਰਟਰੇਲ ਹੁੰਦਾ ਜੋ ਮਤਲਬ ਉਸਦਾ ਪਾਤਰ ਹੁੰਦਾ ਉਹ ਅਲੱਗ-ਅਲੱਗ ਹੁੰਦਾ। ਦਾ ਆਥਰ ਵਾਂਟਸ ਟੂ ਪ੍ਰੈਜੈਂਟ ਹਿਜ਼ ਕਰੈਕਟਰ ਟਾਕਿੰਗ ਐਂਡ ਐਕਟਿੰਗ ਐਂਡ ਲੀਵਸ ਦਾ ਰੀਡਰ ਔਰ ਆਡੀਅੰਸ ਟੂ ਡਰਾ ਅਟੈਂਸ਼ਨਸ behind what they say. The information about can also be conveyed by use of confidence. One character, mainly the protagonist, confides his sincere thoughts, which he wants to hide from others. The learn about characters in plays mainly by their action at the moment of crisis where he makes decisions. Dramatic conventions. Drama, like other arts, has its own conventions and rules. ਸਾਰੀਆਂ ਆਰਟਸ ਦੀ ਤਰ੍ਹਾਂ ਡਰਾਮਾ ਦੀਆਂ ਵੀ ਖੁਦ ਦੀਆਂ ਇਟਸ ਓਨ ਮਤਲਬ ਖੁਦ ਦੀਆਂ ਕਨਵੈਨਸ਼ਨਸ ਅਤੇ ਰੂਲਸ ਹੁੰਦੇ ਨੇ ਕੁਛ। ਦ ਆਰਟ ਆਫ ਡਰਾਮਾ ਰਾਈਟਿੰਗ ਰਿਕੁਆਇਰਸ ਸਰਟੇਨ ਕਨਵੈਨਸ਼ਨ, ਜੋ ਡਰਾਮਾ ਦੀ ਕਲਾ ਹੈ ਉਸ ਵਿੱਚ ਇਹ ਜ਼ਰੂਰੀ ਹੁੰਦਾ ਕਨਵੈਨਸ਼ਨਸ, ਬਿਕੋਜ਼ ਇਟ ਇਜ਼ ਅ ਪੋਇਟਿਕ ਜੈਨਰ ਆਫ ਸਪੈਸ਼ਲ ਕਾਈਂਡ ਐਜ਼ ਵੈਲ ਐਜ਼ ਇਟ ਹੈਜ਼ ਟੂ ਬੀ ਪਰਫੋਰਮਡ, ਕਿਉਂਕਿ ਇਹ ਇੱਕ ਸਪੈਸ਼ਲ ਕਾਈਂਡ ਹੈ ਡਰਾਮਾ ਦੀ, ਇਸ ਕਰਕੇ ਇਸ ਵਿੱਚ ਕਨਵੈਨਸ਼ਨ ਨੇ ਬਹੁਤ ਜ਼ਰੂਰੀ ਹੁੰਦੀਆਂ ਨੇ। ਦੇਅਰ ਆਰ ਮੈਨੀ ਕਨਵੈਨਸ਼ਨਸ, ਇੱਥੇ ਬਹੁਤ ਸਾਰੀਆਂ ਕਨਵੈਨਸ਼ਨਸ ਨੇ that are determined by the requirements of technical device of particular types of stages in the auditorium. The circumstances under which the audience come to see the plays is also important. ਜੋ ਸਰਕਮਸਟਾਂਸ ਹੁੰਦੇ ਨੇ ਜੋ ਆਡੀਅੰਸ ਦੁਆਰਾ ਦੇਖੇ ਜਾਂਦੇ ਨੇ ਮਤਲਬ ਆਡੀਅੰਸ ਕਮਸ ਟੂ ਸੀ ਮਤਲਬ ਉਹ ਦੇਖਣ ਵਾਸਤੇ ਆਉਂਦੇ ਨੇ ਪਲੇਜ਼ ਨੂੰ, ਇਜ਼ ਆਲਸੋ ਇੰਪੋਰਟੈਂਟ, ਇਹ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਥੀਜ਼ ਕਨਵੈਨਸ਼ਨਸ ਆਰ ਰਿਲੇਟਡ ਟੂ ਪਰਟੀਕੂਲਰ ਏਜ ਐਂਡ ਸਟਾਈਲ, ਇਹ ਕਨਵੈਨਸ਼ਨਸ ਹੁੰਦੀਆਂ ਨੇ ਇੱਕ ਅਲੱਗ ਤਰ੍ਹਾਂ ਦੀ ਏਜ ਅਤੇ ਸਟਾਈਲ ਨਾਲ ਰਿਲੇਟਡ ਹੁੰਦੀਆਂ ਨੇ ਆਫ ਪਲੇ। ਹੈਂਸ ਥੀਜ਼ ਚੇਂਜ ਫਰੋਮ ਟਾਈਮ ਟੂ ਟਾਈਮ, ਇਸ ਕਰਕੇ ਇਹ ਟਾਈਮ ਟੂ ਟਾਈਮ ਚੇਂਜ ਹੁੰਦੀਆਂ ਗਈਆਂ। ਦ ਕਾਈਂਡ ਆਫ ਥੀਏਟਰ ਐਂਡ ਸਟੇਜ, ਥੀਏਟਰ ਅਤੇ ਸਟੇਜ ਦੀ ਕਾਈਂਡ ਹੁੰਦੀ ਹੈ ਮਤਲਬ ਉਹਨਾਂ ਦੀ ਟਾਈਪ। ਰਿਕੁਆਇਰਮੈਂਟਸ ਵਿਚ ਵੇਅਰ ਅਵੇਲੇਬਲ ਇਨ ਸ਼ੇਕਸਪੀਅਰਸ ਟਾਈਮ ਹੈਵ ਸਰਟੇਨਲੀ ਚੇਂਜਡ ਨਾਓ ਐਂਡ ਦ ਡਰਾਮਾਟਿਸਟ ਆਫ ਐਵਰੀ ਪੀਰੀਅਡ ਕੀਪਸ ਇਨ ਮਾਈਂਡ, ਜੋ ਇਹ ਡਰਾਮਾ ਦੀਆਂ ਕਨਵੈਨਸ਼ਨਸ ਹੁੰਦੀਆਂ ਨੇ ਉਹ ਹਰੇਕ ਜੋ ਇਸਦਾ ਡਰਾਮਾਟਿਸਟ ਹੁੰਦਾ ਉਸਨੂੰ ਆਪਣੇ ਮਾਇੰਡ ਵਿੱਚ ਰੱਖਣੀਆਂ ਪੈਂਦੀਆਂ ਨੇ। ਜਿਵੇਂ ਸ਼ੇਕਸਪੀਅਰ ਦੇ ਟਾਈਮ ਵਿੱਚ ਵੀ ਐਵੇਂ ਹੀ ਸਰਟੇਨ ਹੁੰਦੀਆਂ ਸੀਗੀਆਂ ਪਰ ਇਹ ਹੁਣ ਚੇਂਜ ਹੁੰਦੀਆਂ ਗਈਆਂ। ਅਤੇ ਜੋ ਹੁਣ ਵਾਲੇ ਡਰਾਮਾਟਿਸਟ ਨੇ ਮਤਲਬ ਐਵਰੀ ਪੀਰੀਅਡ ਜਾਂ ਮਤਲਬ ਹਰੇਕ ਪੀਰੀਅਡ ਦੇ ਡਰਾਮਾਟਿਸਟ ਹੁੰਦੇ ਨੇ ਜੋ ਉਹਨਾਂ ਨੂੰ ਜੋ ਇਸਦੀਆਂ ਕਨਵੈਨਸ਼ਨਸ ਹੁੰਦੀਆਂ ਨੇ ਡਰਾਮਾ ਦੀ ਆਪਣੇ ਮਾਇੰਡ ਵਿੱਚ ਰੱਖਣੀਆਂ ਪੈਂਦੀਆਂ ਨੇ। ਦ ਚੇਂਜਿਸ ਇਨ ਫੋਲੋਇੰਗ ਦ ਸਟੇਜ ਕਨਵੈਨਸ਼ਨਸ, ਤਾਂ ਜੋ ਇਹਦੇ ਵਿੱਚ ਚੇਂਜ ਆਉਂਦੇ ਰਹਿੰਦੇ ਨੇ ਸਟੇਜ ਕਨਵੈਨਸ਼ਨ ਵਿੱਚ ਉਹ ਵੀ ਆਪਣੇ ਮਾਇੰਡ ਵਿੱਚ ਰੱਖਣੇ ਪੈਂਦੇ ਨੇ। ਦ ਡਰਾਮਾਟਿਸਟ ਹੈਜ਼ ਟੂ ਫੋਲੋ ਦਾ ਪਰਟੀਕੂਲਰ ਕਨਵੈਨਸ਼ਨਸ, ਜੋ ਡਰਾਮਾਟਿਸਟ ਹੁੰਦਾ ਉਸਨੂੰ ਆਪਣੀ ਇੱਕ ਅਲੱਗ ਤਰ੍ਹਾਂ ਦੀ ਕਨਵੈਨਸ਼ਨਸ ਨੂੰ ਫੋਲੋ ਕਰਨਾ ਪੈਂਦਾ। ਬਟ ਈਚ ਪਲੇ ਰਾਈਟ ਯੂਜ਼ਿਜ਼ ਹਿਜ਼ ਓਨ ਇੰਡੀਵਿਜੂਅਲ ਥੀਮ,
ਪਰ ਜੋ ਹਰੇਕ ਪਲੇਰਾਈਟ ਹੁੰਦਾ ਹੈ ਉਹ ਕੀ ਕਰਦਾ ਆਪਣੀ ਅਲੱਗ ਇੰਡੀਵਿਜੂਅਲ ਥੀਮ ਨੂੰ ਯੂਜ਼ ਕਰਦਾ ਹੈ ਐਂਡ ਸਕਿੱਲ ਇਨ ਥੀਸ ਮੈਟਰਸ। Comic relief. Comic relief is an introduction of comic characters, speeches, scenes in a serious or tragic drama. Such elements were always found in Elizabethan tragedy to mitigate the influence of terror and fear. Sometimes these occurs as episodes of dialogues or horseplay for purposes of alleviating tension and add something new to the world of drama. The grave diggers in Hamlet Act 5, Scene 1 are examples of comic elements. The scene of the drunken porter after the murder of the king in Macbeth is also an example of comic relief. Shakespeare was adept in introducing these scenes and incorporating these into the main plot to give the impression of unified plot. Pathos. Pathos is designed in a play or drama. ਪੈਥੋਸ ਹੈ ਜੋ ਡਿਜ਼ਾਈਨ ਕੀਤਾ ਜਾਂਦਾ ਇੱਕ ਪਲੇ ਵਿੱਚ ਜਾਂ ਡਰਾਮਾ ਵਿੱਚ ਟੂ ਇਵੋਕ ਫੀਲਿੰਗਸ ਆਫ ਟੈਂਡਰਨੈਸ ਦੀਆਂ ਫੀਲਿੰਗਸ ਨੂੰ ਇਵੋਕ ਕਰਨ ਲਈ ਜੋ ਪੈਥੋਸ ਨੇ ਉਹ ਡਿਜ਼ਾਈਨ ਕੀਤੇ ਜਾਂਦੇ ਨੇ। ਪੀਟੀ ਔਰ ਸਿੰਪੈਥਿਸਟਿਕ ਸੋਰੋਜ਼ ਫਰੋਮ ਦ ਆਡੀਅੰਸ, ਇਟ ਕਨੈਕਟਸ ਪੈਸ਼ਨ, ਸਫਰਿੰਗਸ, ਡੀਪ ਫੀਲਿੰਗਸ। ਇਟ ਮੇ ਬੀ interesting to note that the greatest and grandest passages do not evoke sufferings, but the effect of pathos is achieved by suggestive measures and understatements. Speeches of King Lear on his brief union with Cordelia are suggestive of pathos. In the same way, the description of the death of Ophelia in Hamlet evoke pathos. Aside. Aside is also a stage device like a soliloquy in which a character expresses the thoughts and intentions to the audience in a short speech. Aside ਇੱਕ ਸਟੇਜ ਡਿਵਾਈਸ ਹੈ ਕਿਹਦੀ ਤਰ੍ਹਾਂ ਸੋਲੀਕਿਊ ਦੀ ਤਰ੍ਹਾਂ ਇਨ ਵਿੱਚ ਜਿਹੜੇ ਕਰੈਕਟਰਸ ਹੁੰਦੇ ਨੇ ਉਹ ਐਕਸਪ੍ਰੈਸ ਕਰਦੇ ਨੇ ਆਪਦੇ ਥੋਟਸ ਨੂੰ ਅਤੇ ਇੰਟੈਂਸ਼ਨਸ ਨੂੰ ਆਡੀਅੰਸ ਤੱਕ ਪਹੁੰਚਾਉਂਦੇ ਨੇ ਬਹੁਤ ਛੋਟੀ ਸਪੀਚ ਵਿੱਚ। ਦਿਸ ਡਿਵਾਈਸ ਵਾਜ਼ ਮੱਚ ਇਨ ਕਾਮਨ ਇਨ ਐਲਿਜ਼ਾਬੈਥਨ ਪੀਰੀਅਡ। ਇਹ ਜੋ ਡਿਵਾਈਸ ਹੈ ਅਸਾਈਡ ਇਹ ਐਲਿਜ਼ਾਬੈਥਨ ਪੀਰੀਅਡ ਵਿੱਚ ਬਹੁਤ ਜ਼ਿਆਦਾ ਕਾਮਨ ਸੀ ਐਂਡ ਦਾ ਲੇਟਰ ਈਅਰਸ ਆਫ ਡਰਾਮਾ ਅਤੇ ਡਰਾਮਾ ਦੇ ਪੁਰਾਣੇ ਸਾਲਾਂ ਵਿੱਚ ਵੀ ਇਹ ਬਹੁਤ ਜ਼ਿਆਦਾ ਕਾਮਨ ਸੀ। ਬਟ ਇਟ ਵਾਜ਼ ਡਿਸਕਾਰਡਡ ਇਨ ਦ ਲੇਟਰ 19th ਸੈਂਚੁਰੀ। ਪਰ ਜਿਹੜੀ 19th ਸੈਂਚੁਰੀ ਦੇ ਐਂਡ ਤੱਕ ਕੀ ਹੋ ਗਈ ਇਹ ਡਿਸਕਾਰਡਡ ਹੋ ਗਈ। ਹਾਊ ਐਵਰ ਇਜ਼ਿਊਨ ਓਨੈਲ revived this conventional device and his play Strange Interlude is full with this device throughout। ਪਰ ਜੋ ਇਹ ਲੇਖਕ ਸੀ ਇਹ ਰਾਈਟਰ ਸੀ ਇੰਗਲਿਸ਼ ਲਿਟਰੇਚਰ ਦੇ ਉਹਨਾਂ ਨੇ ਇਸ ਅਸਾਈਡ ਕਨਵੈਨਸ਼ਨ ਨੂੰ ਕੀ ਕੀਤਾ ਸੀ ਰਿਵਾਈਵ ਕਰ ਲਿਆ ਸੀ ਦੁਬਾਰਾ ਤੋਂ ਯੂਜ਼ ਕਰ ਲਿਆ ਸੀ ਉਹਨਾਂ ਦੇ ਪਲੇ ਜਿਹੜਾ ਹੈਗਾ ਸੀ ਸਟਰੇਂਜ ਇੰਟਰਲਿਊਡ ਵਿੱਚ। ਇਟ ਇਜ਼ ਰੇਅਰਲੀ ਯੂਜ਼ਡ ਇਨ ਕਾਮੇਡੀ ਐਂਡ ਮੈਲੋਡਰਾਮਾ। Soliloquy is a convention in drama by which a character alone on the stage utters the thoughts speaking loudly। Soliloquy ਕੀ ਹੁੰਦਾ ਹੈ ਇਹ 'ਚ ਸਿਰਫ ਇੱਕ ਕਰੈਕਟਰ ਹੁੰਦਾ ਹੈ ਇਕੱਲਾ ਹੁੰਦਾ ਹੈ ਜੋ ਕੀ ਕਰਦਾ ਆਪਣੇ ਥੋਟਸ ਨੂੰ ਸਪੀਕ ਕਰਦਾ ਹੈ ਬਹੁਤ ਉੱਚੀ ਉੱਚੀ ਮਤਲਬ ਲਾਊਡਲੀ। ਇਟ ਇਜ਼ ਦਾ ਐਕਟ ਆਫ ਟਾਕਿੰਗ ਟੂ ਵਨ ਸੈਲਫ। ਇਹ ਇੱਕ ਤਰ੍ਹਾਂ ਦਾ ਐਕਟ ਹੈ ਸਿਰਫ ਵਨ ਸੈਲਫ ਜਿਹ 'ਚ ਮਤਲਬ ਸਿਰਫ ਇੱਕ ਇਨਸਾਨੀਅਤ 'ਚ ਬੋਲਦਾ ਹੈ। The dramatists have used this device to convey information about characters, motives, and purpose.
ਇਸ ਵਿੱਚ ਕੀ ਕਰਦਾ ਜੋ ਡਰਾਮਾਟਿਸਟ ਹੁੰਦਾ ਇਸ ਡਿਵਾਈਸ ਨੂੰ ਉਦੋਂ ਯੂਜ਼ ਕਰਦਾ ਹੈ ਜਦੋਂ ਉਸਨੇ ਸਿਰਫ ਕਰੈਕਟਰ ਦੀ ਕੋਈ ਇਨਫੋਰਮੇਸ਼ਨ ਦੇਣੀ ਹੋਵੇ ਜਾਂ ਉਸਦੇ ਮੋਟਿਵਸ ਜਾਂ ਉਸਦੇ ਪਰਪਸ ਆਡੀਅੰਸ ਤੱਕ ਪਹੁੰਚਾਉਣੇ ਹੋਣ। ਐਂਡ ਟੂ ਰਿਵੀਲ ਹਿਜ਼ ਇਨਰ ਸੈਲਫ ਜਾਂ ਫਿਰ ਖੁਦ ਨੂੰ ਆਪਦੇ ਅੰਦਰੂਨੀ ਵਿਚਾਰਾਂ ਨੂੰ ਆਡੀਅੰਸ ਅੱਗੇ ਪੇਸ਼ ਕਰਨਾ ਹੋਵੇ। ਡਾਕਟਰ ਫਾਸਟਸ ਬਾਏ ਕ੍ਰਿਸਟੋਫਰ ਮਾਰਲੋਓ is the best example. The play opens with an soliloquy and concludes with the soliloquy. Shakespeare has made use of this technique in most of his tragedies like Macbeth, King Lear, Julius Caesar and so on. ਜੋ ਸ਼ੇਕਸਪੀਅਰ ਰਾਈਟਰ ਨੇ ਉਹਨਾਂ ਨੇ ਇਸ ਡਿਵਾਈਸ ਦੀ ਬਹੁਤ ਜ਼ਿਆਦਾ ਯੂਜ਼ ਕੀਤੀ ਹੈ ਆਪਣੀ ਟ੍ਰੈਜਡੀਜ਼ ਵਿੱਚ, ਜਿਵੇਂ ਮੈਕਬੈਥ, ਕਿੰਗ ਲੀਅਰ, ਜੂਲੀਅਸ ਸੀਜ਼ਰ ਐਂਡ ਸੋ ਔਨ। ਮਤਲਬ ਹੋਰ ਵੀ ਬਹੁਤ ਸਾਰੇ ਉਹਨਾਂ ਨੇ ਆਪਣੇ ਜੋ ਐਸੇਜ਼ ਨੇ ਉਹਨਾਂ ਵਿੱਚ ਬਹੁਤ ਜ਼ਿਆਦਾ ਨੋਵਲਸ ਨੇ ਉਹਨਾਂ ਵਿੱਚ ਇਹ ਟਰਮ ਬਹੁਤ ਜ਼ਿਆਦਾ ਯੂਜ਼ ਕੀਤੀ ਹੈ।